ਮੇਰੀ ਅੱਜ ਦੀ ਕਵਿਤਾ ਹੈ ਪਿੱਪਲ। ਵੇਖਣ ਨੂੰ ਤਾਂ ਸਾਦਾ ਜਾਪੇ, ਐਪਰ ਹੈ ਗੁਣਕਾਰੀ ਪਿੱਪਲ। ਧਰਤੀ ਉਤਲੇ ਸਭ ਜੀਵਾਂ ਦੀ ਕਰਦਾ ਪਹਿਰੇਦਾਰੀ ਪਿੱਪਲ। ਬਾਕੀ ਰੁੱਖ ਤਾਂ ਰਾਤ ਦੇ ਵੇਲੇ ਨਾਈਟ੍ਰੋਜਨ ਦੇ ਛੱਡਣ ਬੁੱਲੇ, ਐਪਰ ਪਿੱਪਲ ਆਕਸੀਜਨ ਦੇ ਵੰਡਦਾ ਰਹਿੰਦਾ ਗੱਫੇ ਖੁੱਲ੍ਹੇ। ਸਾਰਾ ਜ਼ਹਿਰ ਇਹ ਆਪ ਹੈ ਪੀਂਦਾ, ਐਸਾ ਪਰਉਪਕਾਰੀ ਪਿੱਪਲ। ਧਰਤੀ ਉੱਤੇ ਸਭ ਜੀਵਾਂ ਦੀ ਕਰਦਾ ਪਹਿਰੇਦਾਰੀ ਪਿੱਪਲ। ਲੋਕੀ ਇਸ ਦੀ ਪੂਜਾ ਕਰਦੇ, ਤੜਕੇ ਉੱਠ ਕੇ ਪਾਉਂਦੇ ਪਾਣੀ, ਇਸ ਨੂੰ ਆਪਣਾ ਦੇਵਤਾ ਮੰਨਦੇ। ਜਿਨ੍ਹਾਂ ਇਸ ਦੀ ਰਮਜ਼ ਪਛਾਣੀ, ਤਾਜ਼ੀ ਵਾ ਵਿਗਿਆਨ ਦੀ ਆਵੇ, ਖੋਲ੍ਹੇ ਸੋਚ ਦੀ ਬਾਰ ਪਿੱਪਲ। ਧਰਤੀ ਉਤਲੇ ਸਭ ਜੀਵਾਂ ਦੀ ਕਰਦਾ ਪਹਿਰੇਦਾਰੀ ਪਿੱਪਲ। ਕੋਈ ਨਹੀਂ ਪਿੱਪਲ ਨੂੰ ਛੱਡ ਕੇ, ਜਿਸ ਦੇ ਕੋਲ ਨਾ ਹੋਵਣ ਕੰਡੇ, ਜਿਹੜਾ ਸਾਡੀ ਸ੍ਰਿਸ਼ਟੀ ਤਾਈਂ ਬੁੱਕਾਂ ਭਰ ਭਰ ਅੰਮ੍ਰਿਤ ਵੰਡੇ। ਮੂੰਹ ਮੋੜ ਲੈ ਦੁਨੀਆ ਐਪਰ, ਸਦਾ ਨਿਭਾਉਂਦਾ ਯਾਰੀ ਪਿੱਪਲ। ਧਰਤੀ ਉਤਲੇ ਸਭ ਜੀਵਾਂ ਦੀ ਕਰਦਾ ਪਹਿਰੇਦਾਰੀ ਪਿੱਪਲ। ਧਰਤੀ ਉਤਲੇ ਸਭ ਜੀਵਾਂ ਦੀ ਕਰਦਾ ਪਹਿਰੇਦਾਰੀ ਪਿੱਪਲ। ਧੰਨਵਾਦ।